मेरे वालों थानू सारे प्यार भरी सत श्री अकाल। साडी पैकिंग डन ते चलिए पंजाब वालों। ते असीं इत्थे ना थोड़ा जिहा लोकल ही घूमे हैगे ते हुण थोड़ा जिहा सवेर दा जिहड़ा साडा टूर है ना यार एक नंबर है पर छोटा टूर था। हाले दो तीन लोकेशन साडी रहेंगी सो अगले साल देखांगे कि इस बार जिहड़ा मैं प्लैन बनाया तां मैं कहा वी चल दो रातां श्रीनगर च दो रातां गुलमार्ग च इदां दा घूमदा नहीं जाणा सी पर टाइम दी शॉर्टेज कारण ते जाणा पैणा। फिर बनावांगे प्रोग्राम तो हम थोड़ा लोकल घूमते हैं। टूर बहुत वधिया रहा कि एक घंटे जी जो उधर तो श्री अपने पंजाब तो आए सवेरे 12 बजे होटल जाके हूँ इतने सारा दिन घूम के हूँ 4 बजे उड़ना तो 5 बजे उत्थे पहुँच जाना अपना पंजाब पहुँच जाना। बहुत वधिया टूर रहा है। बाकी दसदा रहूँगा किन्ने की टिकट हुई हूँ जो असं श्रीनगर एयरपोर्ट पर चढ़न लगे हैं क्या कौकड़ आई हैं कितने तुम भी आओ जाओगे सू सारा एक्सप्लेन करूँगा इस वीडियो के। तो हम थोड़ा लोकल घूमिए तो रिसेप्शन पर जो पैसे पीने पैसे दे जाके ना हमने बिल पे करते भी किन्ना कुछ खाधा पीता रोटी इतने रूम से आ जाती थी बहुत सोहनी रोटी एक दो चीज़ा मैंने बहुत वधिया लगी क्वांटिटी होटल वाले की बहुत प्यारी थी। जो चाह असी 2 कप मंगाते थे तो 5 कप चाह दे भेज देते थे बहुत चार जने खा लें सब्जी भी बहुत क्वांटिटी थी सब्जी की। तो हमने जाकर पे धन्यवाद करे भी तुम बड़ा वधिया बहुत सोहनी सर्विस बहुत सोहनी लगी एक नंबर सर्विस खाण पीन भी यार वधिया। हूँ साढ़े को रात की सब्जी बची हुई है मैं कहा ना उ गर्म कर दी तो सू 5 रोटियां दे दी और असं जो 2 बजे जाऊँगे ज़्यादा रोटी खा के इतनी जाऊँगे कल लेने तो अं 3 परौंठे मंगाए और साडा सारा दिन सर गया वेद इन्ने परो इन्नी क्वानटिटी की परौंठिया की भी सारा दिन असं जो गुलमर्ग गए जाते खा के गए फिर उत्थे दोपहर में उही चाह देना फिर तो रहे खाने बी भुख लगने इन्नी क्वानटिटी की। आह होटल है जिसे असं रहे हैं आ सामने लोग होटल की पिक्चर आ ते थोड़ा अगे चलते इतने ना सूर्य होते हैं आ साडा होटल है ते ओ होटल का नाम लिखा हुआ सामने आ 1 बजे ले जाओगे ना ठीक है भाई दे दिए पैसे उन्होंने चल हम थोड़ा इतने रोटी खानी कितने कोई बढ़िया खाना पाना नथू हाँ उसे मेरे वो दिल्ली पता है ना दिल्ली उससे आगे एक हवेली थी पंजाबी तड़का वो भी अच्छा है। कौन से दिल्ली पे गए आप? दिल्ली पे नहीं गए दिल्ली अच्छा दिल्ली अच्छा चलो दिल्ली पर खाते हैं ओके और रोटी खाने फिर जाते हैं। मैं तो फोटोग्राफर है कहते इतने फोटो खिंचनी है जी लो जी खिंच लेंगे जी समाइल प्लीज फोटो आने लगी है जी बहुत सोहना पोज है होगी। हूँ जो मैं अगली बार प्लैन बनाऊंगा जो सामने होटल है अपने ना हाउसिंग बोर्ड क्या हो गया तो जे हाउसिंग बोर्ड है इन्हें भी तुम स्टे कर सकते हैं तो एक एक रात इन ला के देखा कोई वधिया जी देख के करा बहुत सोहने जो सामने देख रहे ना सारे आह ये होटल है इतने पर जी आह बोर्ड है फिर उन्होंने होटलों से उत्थे लेके जाते हैं इतने दिल्ली रसोई तो बैठते अंदर जाके खाते कुछ परौंठे शरौठे असं एक टैंपू करे कहता मैं थोड़ा उत्थे लेके चलना जितने ना होर सेल का समान मिलता मैं भाई चल वैसे तुर के भी चली जाना तो मैं चल तू भी पैसे बना ला उत्थे चलिया उन्हें कहना 1.5-2 किलोमीटर अगे आ उत्थे ले चल लेके चलिया सानू ये दिखाता सानू इतने होर सेल मार्केट सच्चों जेन्यून रेट है। लैदर की दिखाना लैदर की जैकेट थ्री फिफ्टी 300 दिखाना कट करने का लो जी जे कि 350 हाँ 350 की है एक मेरे जा लैदर जैकेट इधर कुधर है लो जी आह जी लैदर की जैकेट 800 रुपये की बाकी बंदा बढ़िया जगह लेके आया सानू एक दूजी जगह ए एक ने दी है 3500
3000 ਦੀ ਮਾਰਕੀਟ ਮੇ ਆਪਕੋ ਕਮ ਸੇ ਕਮ 5.5 ਦਾ 6000 ਦਾ ਕਮ ਇਹ ਹੈਗੀ 3000 ਦੀ ਥੋੜੇ ਲੰਬੇ ਆ ਨਾ ਕਿੱਦਾਂ ਲੱਗਿਆ ਸੀ ਲੈਦਰ ਦਾ ਅਤੇ ਕਹਿੰਦਾ ਜੇ ਆਪਾਂ ਬਾਹਰ ਇਹ ਲੈਂਦੇ ਹਾਂ ਤਾਂ 3000 ਦਾ ਮਿਲੋ 3000 4000 ਤੱਕ ਇੱਥੇ ਹੋਰ ਸੇਲ ਦਾ ਸਮਾਨ ਹੈ ਕਹਿੰਦਾ ਇੱਥੋਂ ਵੀ ਬੰਦੇ ਬਹੁਤ ਲੈ ਕੇ ਜਾਂਦੇ ਆ ਅਤੇ ਬਾਹਰ ਜਾ ਕੇ ਵੇਚਦੇ ਉਹ ਕੋਈ ਨਹੀਂ ਕਿਹਾ ਰੱਖਦੇ ਹਨ ਬਹੁਤ ਡਿਸਾਈਡ ਕਰਦੇ ਲਓ ਜੀ ਅਸੀਂ ਫਿਰ ਥੋੜ੍ਹੀ ਬਹੁਤੀ ਸ਼ੋਪਿੰਗ ਕਰ ਲਈ ਬੈਗ ਇਹ ਲੈ ਲਿਆ ਸਾਡੇ ਤਾਂ ਬੈਗ ਫੁੱਲ ਹੋਏ ਹੋਏ ਆ ਜੇ ਸ਼੍ਰੀਨਗਰ ਆਏ ਤਾਂ ਜ਼ਰੂਰ ਇਸ ਮਾਰਕੀਟ 'ਚ ਆਓ ਜਿਹੜੀ ਅੰਡਰਗਰਾਊਂਡ ਆ ਹੋਲ ਸੇਲ ਦਾ ਵੀ ਇੱਕ ਪ੍ਰਾਈਜ਼ ਆ ਕੋਈ ਬਾਰਗੇਨਿੰਗ ਨਹੀਂ ਹੈਗੀ ਆਹ ਜ਼ਰੂਰ ਆ ਕੇ ਜਾਓ ਇੱਥੇ ਚਲੋ ਜੀ ਬੈਠੋ ਹਾਂ ਲਓ ਜੀ ਅਸੀਂ ਹੋਟਲ ਦਾ ਵੀ ਸਾਰਾ ਬਿੱਲ ਕਲੀਅਰ ਕਰਤਾ ਜੋ ਇੱਥੇ ਅਸੀਂ ਰੋਟੀ ਪਾਣੀ ਖਾਧਾ ਸਾਰਾ ਇਹਨਾਂ ਦਾ ਬਿੱਲ ਪੈਸੇ ਦੇ ਦਿੱਤੇ ਅਤੇ ਹੁਣ ਆਪਣੇ ਲੈਗਸ ਚੱਕੀਏ ਹੁਣ ਚੱਲੀਏ ਵੀ ਆਪਣੇ ਵਤਨ ਨੂੰ ਵਤਨ ਕੇ ਆਪਣੇ ਘਰ ਨੂੰ ਚੱਲੀਏ ਵਤਨ ਦਾ ਹੈ ਸਾਰਾ ਵਤਨ ਇੱਕ ਇੰਡੀਆ ਹੀ ਇਹ ਅਤੇ ਕੱਲ੍ਹ ਮੈਨੂੰ ਹੁਣ ਵੀ ਨਾ ਉਹ ਜ਼ਿਆਦਾ ਜੀ ਆਈ ਜਾਂਦੇ ਕੱਲ੍ਹ ਦੋ ਵਾਰੀ ਮੈਡਮ ਗਿਰ ਲਏ ਬਰਫ਼ ਦੇ ਵਿੱਚ ਪਹਿਲੀ ਵਾਰ ਇਹਨੇ ਹੱਥ ਪਰ ਸੱਟ ਵੱਜੀ ਹੱਥ ਘਸ ਇੱਥੇ ਹੱਥ ਪਰ ਸੱਟ ਵੱਜੀ ਆ ਆਇਆ ਹੱਥ ਥੱਲੇ ਲੱਗ ਗਿਆ ਮੇਰੇ ਵੱਲ ਦੇਖੀ ਮਤਲਬ ਭੋਲਾ ਜਿਹਾ ਮੂੰਹ ਕਰਕੇ ਮੈਂ ਗਿਰਗੀ ਗਿਆ ਅਤੇ ਜਦੋਂ ਦੂਜੀ ਵਾਰ ਗਿਰੇ ਮੈਂ ਤਾਂ ਪਿੱਛੇ ਦੇ ਅਤੇ ਦੂਜੀ ਵਾਰ ਗਿਰ ਗਏ ਵੱਜੇ ਪੈਰ ਤਲ ਜਾਂ ਥੱਦੇ ਵੱਜਦਾ ਸਾਰਾ ਕੁਝ ਆ ਕੇ ਧੜਕ ਦੇ ਕੇ ਪਰਸ ਕਿਤੇ ਐਨਕਾਂ ਕਿਤੇ ਅਤੇ ਐਨਕਾਂ ਉੱਥੇ ਚੱਲਦਾ ਜਿਹੜਾ ਪਾਣੀ ਚੱਲਦਾ ਤਾ ਵੀ ਪਾਣੀ ਦੇ ਵਿੱਚ ਗਿਰ ਗਈ ਐਨਕਾਂ ਅਤੇ ਕਹਿੰਦੀ ਐਨਕਾਂ ਉਹ ਮੈਂ ਕਿਹਾ ਐਨਕਾਂ ਹੋਰ ਲੈ ਲੂੰਗੇ ਤੂੰ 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 ਦੱਸ ਵੀ ਤੂੰ ਠੀਕ ਹੈ ਕਹਿੰਦੀ ਹਾਂ ਮੈਂ ਠੀਕ ਹੈ ਮੈਂ ਐਨਕਾਂ ਹੋਰ ਆ ਜਾਊਗਾ ਕੋਈ ਚੱਕਰ ਨਹੀਂ ਹੈਗਾ ਪਤਾ ਪੈਰ ਦੇ ਵਿੱਚ ਨਾ ਬਰਫ਼ ਜਾਂਦਾ ਪੈਰ ਹਾਂ ਕਿਉਂ ਹੁਣ ਮੈਨੂੰ ਤਾਂ ਇੱਥੇ ਜਿੱਥੇ ਨੌਰਮਲ ਸੀ ਰਹੇ ਹਾਂ ਸਾਨੂੰ ਥੋੜ੍ਹਾ ਬਹੁਤਾ ਪਤਾ ਵੀ ਕਿੱਦਾਂ ਪੈਰ ਰੱਖਣਾ ਕਿੱਦਾਂ ਬਰਫ਼ ਫਿਸਲਣ ਦਾ ਸਾਰਾ ਪਤਾ ਲੱਗ ਜਾਂਦਾ ਇਹਨਾਂ ਨੂੰ ਪਤਾ ਨਹੀਂ ਤਾਂ ਉੱਥੇ ਜਿੱਥੇ ਪੈਰ ਉੱਥੇ ਫਿਸਲ ਉੱਥੇ ਪੈਰ ਰੱਖ ਲੈਣੇ ਨੇ ਦੋ ਵਾਰ ਗਿਰੇ ਬੜੇ ਡਰਾਮੇ ਹੋਏ ਗੱਲ ਹੋਰ ਵੀ ਕਰਦੇ ਅਸੀਂ ਨਹੀਂ ਤਾਂ ਕਰਦੇ ਹੈਗੇ ਹੋਰ ਦੁਨੀਆ ਹੀ ਕਰਦੇ ਤੇ ਅਸੀਂ ਤੁਸੀਂ ਵੀ ਗਿਰੇ ਇੱਕ ਵਾਰ ਕਿੱਥੇ ਉੱਥੇ ਬਰਫ਼ 'ਚ ਕਿੱਥੇ ਤੁਸੀਂ ਵੀ ਗਿਰੇ ਜੇ ਚੱਕੇ ਉਹ ਤਾਂ ਉਹਨਾਂ ਦੀ ਗਲਤੀ ਮੇਰੀ ਤਾਂ ਨਹੀਂ ਗਲਤੀ ਹੈ ਪੈਰ ਨਿਕਲ ਕੇ ਸਾਰਾ ਹੀ ਬਸ ਜਿਹੜੇ ਆਪਣੇ ਆਪ ਪੁੜੇ ਥੱਲੇ ਵੱਜਣੇ ਧਰਤੀ ਦੇ ਨਾਲ ਬਚਾਅ ਕੇ ਮੜਾ ਜਾ ਕੋਈ ਹੋਰ ਕੋਈ ਪ੍ਰੋਬਲਮ ਨਾ ਖੜੀ ਹੋ ਜਾਵੇ
ਸਾਡੀ ਸਾਰੀ ਚੈਕਿੰਗ ਹੋ ਗਈ ਹੈ ਯਕੀਨ ਕਰੋ ਇੰਨੀ ਕੁ ਚੈਕਿੰਗ ਹੁੰਦੀ ਹੈ ਇੱਥੇ ਏਅਰਪੋਰਟ ਪਰ ਘੱਟੋ ਘੱਟ ਸਾਡੀ 4 ਤੋਂ 5 ਵਾਰ ਚੈਕਿੰਗ ਹੋਈ ਹੈ ਇੱਥੇ ਜਿੱਥੇ ਹੁਣ ਜਿੱਥੇ ਸਾਡੀ ਫਲੈਟ ਲੱਗਣੀ ਉੱਥੇ ਦਾ ਕਦੇ ਟਿਕਟ ਕਦੇ ਐਨ ਨਾਲ ਫੇਸ ਨਾਲ ਫੇਸ ਵੀ ਮਿਲਾ ਕੇ ਦੇਖਦੇ ਹਾਂ ਕਈ ਜਗ੍ਹਾ ਇੰਨਾ ਬੁਲਾਉਂਦੇ ਨਹੀਂ ਆਪਣੇ ਹੋਰ ਏਅਰਪੋਰਟਾਂ ਨੂੰ ਦੇਖਿਆ ਸਿਰਫ ਟਿਕਟ ਦੇਖਦੇ ਆ ਅਤੇ ਪੂਰਾ ਆਈ ਡੀ ਦੇ ਨਾਲ ਨੌ ਪੂਰਾ ਪੁੱਛਦੇ ਸਾਨੂੰ 3 ਆਰਮੀ ਵਾਲੇ ਨੇ ਕਿਹਾ ਕਹਿੰਦੇ ਜਸਵੀਰ ਸਿੰਘ ਜਸਵੀਰ ਕੌਰ 9 ਮੇਜ ਹੁੰਦੇ ਆ ਹਾਸੇ ਕਹਿੰਦੇ ਓਨਲੀ ਕਹਿੰਦੇ ਸੇਮ 9 ਆ ਕਹਿੰਦੇ ਕਹਿੰਦੇ ਸੇਮ 9 ਹੈ ਹਸੇ ਆ ਬਾਈ ਬਹੁਤ ਸੈਂਸਿਟਿਵ ਏਰੀਆ ਤਾਂ ਕਰਕੇ ਜ਼ਿਆਦਾ ਬਹੁਤ ਚੈਕਿੰਗ ਇੱਥੇ ਜਦੋਂ ਪਿੱਛੋਂ ਤੋਂ ਗੱਡੀ 'ਚ ਆਉਣ ਲੱਗ ਜਾਂਦੀ ਗੱਡੀ ਪੂਰੇ ਚਲੋ ਉੱਥੇ ਤਾਂ ਪਹਿਲਾਂ ਗੱਡੀ 'ਚ ਲਾਉਂਦੇ ਸਮਾਨ ਉਹਦਾ ਸਮਾਨ ਦੇਖਦੇ ਆ ਫਿਰ ਇੱਕ ਫਿਰ ਉਹ ਤੋਂ ਫਿਰ ਆਈ ਡੀ ਨਾਲ ਆਈ ਡੀ ਮਿਲਾ ਕੇ ਦੇਖਦੇ ਆ ਫਿਰ ਜਦੋਂ ਆਪਣਾ ਏਅਰਪੋਰਟ ਦੇ ਅੰਦਰ ਐਂਟਰ ਉੱਥੇ ਫਿਰ ਚੈਕਿੰਗ ਹੁੰਦੀ ਹੈ ਉੱਥੇ ਫਿਰ ਆਈ ਡੀ ਮਿਲਾ ਕੇ ਦੇਖਦੇ ਆ ਉਸ ਤੋਂ ਬਾਅਦ ਫਿਰ ਤਾਂ ਅੰਦਰ ਤੁਹਾਨੂੰ ਪਤਾ ਹੀ ਹੈ ਤਾਂ ਫਿਰ ਉਹੀ ਚੈਕਿੰਗ ਕਿਸੇ ਉੱਤੇ 'ਚ ਨਹੀਂ ਹੋਈ ਜਿੰਨੀ ਰਹਿੰਦੀ ਹਾਂ ਪਿਛਲੀ ਵਾਰ ਵੀ ਇੰਨੀ ਹੋਈ ਸੀ ਇੰਨੀ ਹੋਈ ਸੀ ਬਟ ਇੱਥੇ ਜੇ ਤੁਸੀਂ ਨਾ ਪੂਰੇ ਪੂਰੇ ਟਾਈਮ ਨਾਲ ਨਾ ਤੁਰਿਓ ਜੇ ਤੁਸੀਂ ਇੱਥੇ ਆਏ ਹੋਏ ਹੋ ਘੱਟੋ ਘੱਟ ਘੰਟਾ ਡੇਢ ਘੰਟਾ ਪਹਿਲਾਂ ਚੱਲ ਪਿਓ ਜਾਂ ਕਈ ਵਾਰ ਕਹਿੰਦੇ ਏਅਰਪੋਰਟ ਤੋਂ 2 ਘੰਟੇ ਪਹਿਲਾਂ ਆਪਾਂ ਨੇ ਆਉਣਾ ਠੀਕ ਹੈ ਇੱਥੇ ਤੁਸੀਂ 3 ਘੰਟੇ ਪਹਿਲਾਂ ਤੁਰਿਓ ਆਪਣੇ ਇੱਥੇ 1 ਘੰਟਾ ਤੁਹਾਡਾ ਉੱਥੇ ਹੀ ਵੇਸਟ ਹੋ ਜਾਂਦਾ ਪਿੱਛੇ ਹੀ ਇੱਥੇ ਜਿੱਥੇ ਬੈਗ ਚੈੱਕ ਕਰਦੇ ਨੇ ਉੱਥੇ ਨਾ ਫਿਰ ਆਹ ਮੋਹਰ ਲਾ ਕੇ ਮੋਹਰ ਲਾਉਂਦੇ ਆ ਫਿਰ ਅੰਦਰ ਜਦ ਏਅਰਪੋਰਟ ਫਿਰ ਐਂਟਰ ਹੁੰਦੇ ਆ ਉਹ ਫਿਰ ਇੱਕ ਵਾਰੀ ਟੈਗ ਚੈੱਕ ਕਰਦੇ ਮੋਹਰ ਲੱਗ ਗਈ ਆ ਇੰਨੀ ਚੈਕਿੰਗ ਉਹਦੇ ਪਰ ਵੀ ਮੋਹਰ ਲੱਗ ਗਈ ਇਹ ਬੈਗ ਪਰ ਵੀ ਮੋਹਰ ਲੱਗ ਗਈ ਆ ਫਿਰ ਮੋਹਰ ਲਾ ਕੇ ਫਿਰ ਕਹਿੰਦੇ ਵੀ ਹਾਂ ਹੁਣ ਤੁਸੀਂ ਜਾਓ ਅੱਗੇ ਜਿੱਥੇ ਬੈਗ ਚੈਕਿੰਗ ਹੁੰਦੀ ਹੈ ਭਰਾ ਮਿਲਿਆ ਫੌਜੀ ਭਰਾ ਆਪਣਾ ਛੁੱਟੀ ਕੱਟਣ ਚੱਲੇ ਹਾਂਜੀ ਕਿਹੜਾ ਪਿੰਡ ਆਪਣਾ ਮੈਂ ਭਲਾ ਬਹੁਤ ਬਹੁਤ ਬੜੇ ਸਰਦਾਰ ਦੇਖੇ ਜਿਹੜੇ ਆਪਣੇ ਦੇ ਆਰਮੀ 'ਚ ਲੱਗੇ ਸਰ ਪੱਗ ਬੰਨੇ ਹੋਏ ਆ ਲਓ ਜੀ ਭਰਾ ਨੂੰ ਸੀਟ ਵੀ ਮੇਰੇ ਕੋਲੇ ਮਿਲ ਗਈ ਆ ਅਤੇ ਇਕੱਠੇ ਬੈਠੇ ਹੁਣ ਇਕੱਠੇ ਗੱਲਾਂ ਬਾਤਾਂ ਮਾਰਦੇ ਜਾਊਂਗੇ ਹੁਣ ਪਤਾ ਵੀ ਸਿੰਘ ਸਿੰਘ ਇਕੱਠੇ ਕਰਦੇ ਹੋਣੇ ਹੈ ਨਾ ਭਾਅ ਜੀ ਜੋ ਵੀ ਸਿੰਘ ਆ ਵੀ ਉਹਨੂੰ ਇਕੱਠੇ ਹੀ ਕਰਦੇ ਆ ਅਤੇ ਬਾਕੀ ਜਿਹੜਾ ਇਹ ਏਅਰਪੋਰਟ ਨਾ ਸਰ ਆਰਮੀ ਦੇ ਅੰਡਰ ਇਸ ਕਰਕੇ ਬਹੁਤ ਸਕਿਉਰਟੀ ਆ ਮੈਂ ਕਹਿੰਦਾ ਘੱਟੋ ਘੱਟ 8 ਜਾਂ 9 ਵਾਰੀ ਆਪਾਂ ਚੈੱਕ ਕਰ ਲਿਆਉਣਾ ਸਰ ਹਾਂਜੀ ਹਾਂ ਸਕਿਉਰਟੀ ਬਹੁਤ ਏਅਰਪੋਰਟਸ ਦਾ ਨਾ ਏਅਰਪੋਰਟਸ ਦਾ ਇਹ ਕਰਕੇ 8 ਜਾਂ 9 ਵਾਰ ਸਾਡੀ ਚੈਕਿੰਗ ਹੋਈ ਦੇਖ ਲਓ ਇਕੱਲੇ ਇਕੱਲੇ ਚੀਜ਼ ਦੇਖਦੇ ਟਾਈਮ ਹੋ ਗਿਆ ਬਸ 3:45 ਚੰਡੀਗੜ੍ਹ ਪਹੁੰਚ ਗਿਆ 27 ਡਿਗਰੀ ਟੈਂਪਰੇਚਰ ਇੱਥੇ ਦਾ ਸਾਰਿਆਂ ਨੂੰ ਕਿਹਾ 27 ਡਿਗਰੀ ਸਭ ਨੂੰ ਕਹਿੰਦੇ ਹਾਂ ਐਂ ਹੋਇਆ ਸਭ ਦੇ ਮੂੰਹ 'ਚ ਦਾ ਬਿਸਤਰਾ ਦੇਖਦਾ ਹੁੰਦਾ ਤੈਨੂੰ ਲਾਈਵ ਮੈਂ ਉਹ ਕੈਮਰੇ ਦਾ ਹੀ ਦੇਖਦਾ ਹੁੰਦਾ ਸੀ ਤੈਨੂੰ ਮੈਂ ਪੈ ਗਿਆ ਕਿ ਨਹੀਂ ਤਾਂ ਨਿੰਮੇ ਨੇ ਭਾਈ ਆਪਣੀ ਪੂਰੀ ਡਿਊਟੀ ਨਿਭਾਈ ਆ ਤੇ ਹੁਣ ਬੈਠੇ ਨੇ 3000 ਇਧਰ ਆ ਇਧਰ ਆ ਨੇ ਗੀਜ਼ਰ ਖੁੱਲਾ ਹੀ ਛੱਡ ਗਿਆ ਉਹ ਕਰਕੇ ਤੇ ਬੰਦ ਕਰਤਾ ਤਾਂ ਜਦ ਮੈਂ ਆ ਕੇ ਕਰਿਆ ਠੀਕ ਹੈ ਸਾਡੇ ਭੁੱਲ ਗਏ ਤੇ ਸੀ ਤੇ ਹੁਣ ਮਿਲ ਬੈਠੇ ਕਿ 3000 ਮੈਂ ਔਰ ਨਿੰਮਾ ਤੀਸਰਾ ਕੌਣ ਸਾ ਯਾਰ ਹੋਗਾ ਇਹ ਬਤਾਓ ਕਮੈਂਟ ਕਰਕੇ ਦੱਸਿਓ ਠੀਕ ਹੈ ਵੀ ਨਿੰਮੇ ਤੇ ਮੈਂ ਤਾਂ ਜੋ ਕਿ ਮੱਛੀ ਵੀ ਲੈ ਕੇ ਆਇਆ ਪਤਾ ਸੀ ਬਹੁਤ ਬਹੁਤ ਧੰਨਵਾਦ ਹੁਣ ਮੇਰਾ ਵੀਡੀਓ ਦੇਖਣ ਵਾਸਤੇ ਮਿਲ ਜਾਣਾ ਅਗਲੇ ਵੀਡੀਓ